ਤੂੰ ਕੌਣ ਆ ਓਏ ਸਲੋ ਮੋਸ਼ਨ ਵਗੈਰਾ ਮੈਂ ਜੇਲ ਤੋੜ ਕੇ ਆਇਆ ਓਏ ਕਿਹੜੇ ਤੇਰੇ ਕੇਸ ਨੇ ਮੇਰੇ ਉੱਤੇ ਕਿਹੜੇ ਕਿਹੜੇ ਕੇਸ ਨੇ ਤੇਰੇ ਤੇ ਓ ਭਾਜੀ ਮੇਰੇ ਉੱਤੇ ਬਿੱਲੀ ਦਾ ਕੇਸ ਆ ਆ ਲੋਕੀ ਅੰਨੇ ਹੋਵੇ ਅੰਨੇ ਹੋਵੇ ਓ ਮੈਂ ਬਿੱਲੀ ਨੂੰ ਲਤਾ ਤੋਂ ਫੜ ਕੇ ਭਾਣੇ ਤੁਸੀਂ ਕਿਤੇ ਬਿੱਲੀ ਦੇ ਮਾਲਕ ਤੇ ਨਹੀਂ ਉਹ ਭਾਜੀ ਮੈਂ ਨਾ ਉਹ ਬਿੱਲੀ ਨੂੰ ਲੱਤਾਂ ਤੋਂ ਫੜ ਕੇ ਪੇਟੀ ਥੱਲੇ ਉਹ ਬਾਹਰ ਕੱਢਣ ਦੇ ਆ ਲੋਕਾਂ ਨੇ ਪਤਾ ਨਹੀਂ ਕੀ ਸਮਝਿਆ ਯਾਦ ਆ ਉਹ ਸਾਲੀ ਬਿੱਲੀ ਨੂੰ ਵੀ ਫੜੋ ਉਹ ਭਾਜੀ ਘਰ ਹੀ ਆ ਸਾਨੂੰ ਕੈਦਾਂ ਹੋਈਆਂ ਉਹ ਬਿੱਲੀ ਨੂੰ ਰੂਹ ਮਾਰੀਦਾ ਤੂੰ ਬਿੱਲੀ ਦੀ ਮੱਤ ਮਾਰਨ ਲੱਗਾ ਸੀਗਾ ਉੱਟਣ ਲੱਗਾ ਸੀ ਬਿੱਲੀ ਨੂੰ ਦੂਜਾ ਕੇਸ ਕੀ ਤੇਰੇ ਤੇ ਉਹ ਭਾਜੀ ਖੋਤੀ ਦਾ ਕੇਸ ਆ ਮਸਲਨ ਉਹ ਮੈਂ ਉਹਨੂੰ ਕਿਹਾ ਅੱਗੇ ਉਹ ਪਿੱਛੇ ਹੋ ਗਈ ਆ ਉਹ ਟਰਾਲਾ ਵਜਾ ਉਹ ਵੀ ਕੇਸ ਮੇਰੇ ਤੇ ਤੇ ਤੀਜਾ ਕੇਸ ਭੈਣ ਉਹ ਭਾਜੀ ਕੁੱਕੜੀ ਦਾ ਕੇਸ ਆ ਉਹ ਮੈਨੂੰ ਹੁਣ ਕੀ ਪਤਾ ਬਈ ਇਹਨੇ ਆਂਡਾ ਆਪੇ ਹੀ ਦੇਣਾ ਜਾਨਵਰਾਂ ਦਾ ਟੀਪੂ ਸਿਖਾਉਣਾ ਹੈ ਵੀ ਲੜਕੀ ਮਫਰੂਰ ਕੇ ਸਾਥ ਸ਼ਾਦੀ ਕਰੋ ਖਲਾਤਾ ਜਾਨਦਾ ਨਹੀਂ ਤੇਰੇ ਕੋਲ ਤੇਰੇ ਨਾਲ ਕੀ ਵਿਆਹ ਕਰਾਂ ਤੇ ਤੇਰਾ ਕਹਦਾ ਤਜਰਬਾ ਤੂੰ ਖਲਾਰ ਲਾ ਆ ਐਨੀ ਗੱਲ ਨਹੀਂ ਤੇਰਾ ਮੂੰਹ ਚੂਹੀ ਵੜ ਗਿਆ ਉਹ ਚੂਹੀ ਮੈਂ ਤੇਰੇ ਪੀਪੇ ਚ ਵੜ ਗਿਆ ਤੇਰੇ ਜਾਨਵਰਾਂ ਦੀ ਦੁਆਵਾਂ ਕਰੀਏ ਤੂੰ ਇੰਜ ਕਰੇ ਸਾਡਾ ਤੂੰ ਆਪ ਹੋਣ ਮੇਰੇ ਦਿਨ ਚੰਗੇ ਨਹੀਂ ਚੱਲਣ ਦਾ ਆ ਵੀ ਪਰਚਾ ਮੇਰੇ ਤੇ ਹੀ ਹੋ ਜਾਣਾ ਬਹੁਤ ਅੱਛੇ ਅਸੀਂ ਸਜ਼ਾਵਾਂ ਭੁਗਤਣ ਦਾ ਉਹ ਤੂੰ ਖੋਤੀ ਦੀ ਪੂਛਲ ਵਢਾ ਕੇ ਔਰਤ ਬਣਾਈ ਆ ਉਹ ਖੋਤੀ ਨਹੀਂ ਉਹਦੇ ਵਰਗੀ ਆ ਯਾਰ ਤੂੰ ਉਹ ਤੂੰ ਮੈਨੂੰ ਤੇ ਹਾਲ ਜੀ ਸਦੀਕ ਸਾਹਿਬ ਦਾ ਮੁੰਡਾ ਸਾਜੂ ਆਹੋ ਯਾਰ ਕੀ ਹਾਲ ਆ ਯਾਰ ਤੇਰੇ ਤੇ ਕੀ ਮੁਸੀਬਤਾਂ ਪੈ ਗਈਆਂ ਉਹ ਮੇਰੇ ਤੇ ਜਾਨਵਰਾਂ ਦੇ ਪਹਾੜ ਹੀ ਡਿੱਗ ਪਏ ਤੂੰ ਨਾ ਥੱਲੇ ਆ ਉਹ ਮੈਂ ਜੇਲ ਤੋੜ ਕੇ ਆਇਆ ਤੇਰੇ ਕੋਲ ਤੇ ਜਬਰੂ ਉਹ ਮੈਨੂੰ ਨਾ ਲੱਗਿਆ ਮੇਰੇ ਦੋ ਕੰਮ ਕਰਨੇ ਤੂੰ ਆਰਡਰ ਲਾ ਕੇ ਕਦੀ ਕੀਤਾ ਕੋਈ ਆਰਡਰ ਲਾ ਵੀਰੇ ਤੂੰ ਇਹ ਕਿਹੜੀ ਗੱਲ ਤੂੰ ਭਰਾ ਹੈਗਾ ਸਾਡਾ ਮੇਰੇ ਦੋ ਕੰਮ ਕਰਨੇ ਕੀ ਇੱਕ ਤੇ ਮੇਰੀ ਮਫਰੂਰੀ ਕਟਾ ਦੇ ਤੇ ਇੱਕ ਮੇਰਾ ਕਿਤੇ ਵਿਆਹ ਕਰਾ ਦੇ ਮਫਰੂਰੀ ਤੇ ਕਟਾ ਦਾਂਗਾ ਵਿਆਹ ਨਹੀਂ ਕਰਾ ਸਕਦਾ ਕਿਉਂ ਅੱਬੂ ਫੌਤ ਹੋ ਗਏ ਸ਼ਰਾਰਤੀ ਉਹ ਸਾਡੇ ਹੁੰਦੇ ਆ ਤੂੰ ਇਹ ਗੱਲ ਕਰੇਗਾ ਉਹ ਜਾਨਵਰ ਤਿਕਰ ਰਹਿ ਹੋ ਭਾਈ ਵੱਡੇ ਭਰਾ ਦੇ ਹੁੰਦੇ ਯਾਰ ਅੱਬੂ ਬਹੁਤ ਹੋ ਗਏ ਨੇ ਅੰਮੀ ਨੂੰ ਪੁੱਛ ਲਾ ਭਾਵੇਂ ਯਾਰ ਅੱਬੂ ਬਹੁਤ ਹੋ ਗਏ ਹਾਂਜੀ ਕੀ ਕੀ ਇਹਦੇ ਨਾਲ ਹੀ ਕਰਾ ਦੇ ਉਹ ਤੂੰ ਕੀ ਸਮਝਿਆ ਮੈਂ ਤੈਨੂੰ ਨਾ ਕਰਨੀ ਆ ਤੈਨੂੰ ਮੈਂ ਨਾ ਕਰਨੀ ਆ ਆਪਣੀ ਅੰਮੀ ਆ ਬਗੈਰ ਤਾਂ ਹੋਸ਼ ਕਰ ਨਹੀਂ ਤਵੀਰ ਨਾਲ ਨਹੀਂ ਬਿਜਲੀ ਦੇ ਝਟਕੇ ਨਾ ਬੱਚਾ ਜੰਮਣ ਨਾਲ ਗਿਆ ਮੈਨੂੰ ਇਹਨੇ ਇੰਜ ਹੀ ਜੰਮਿਆ ਸੀ ਕਾਨਾ ਖਰਾਬਾ ਹੋਸ਼ ਕਰ ਤੂੰ ਹੋਸ਼ ਕਰ ਤੇ ਤੇਰੀ ਸਹੇਲੀ ਆ ਹੋਸ਼ ਕਰ ਬਗੈਰ ਤਾਂ ਥਿਆ ਨਾ ਹੋਵੇ ਤੂੰ ਆ ਹੋਏਗੀ ਦੱਸ ਆ ਮੈਨੂੰ ਦੇਸੀ ਪੀ ਲੈਂਦੇ ਮੈਂ ਲਾਉਣਾ ਤੇਰੀ ਮਮਤਾ ਕੁੱਲ ਕਰਨੀ ਕਿਦੋਂ ਹਾਂਜੀ ਮੈਂ ਵੀ ਡਰਦੇ ਆ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਉਹ ਤੇਰੀ ਵੀ ਸਿਹਤ ਉਹ ਜਿਹੀ ਆ ਮੇਰੀ ਵੀ ਉਹ ਜਿਹੀ ਆ ਉਹ ਨਾ ਨਾ ਹੋਵੇ
ਸੁਹਾਗ ਰਾਤ ਨੂੰ ਜਾਂ ਤੂੰ ਮਰ ਜਾ ਜਾਂ ਮੈਂ ਮਰ ਜਾ। ਚੰਗਾ ਕੀਤਾ ਦੱਸਤਾ, ਅੱਜ ਮੈਂ ਜਾਣਾ।